लो जी दोस्तों, अज असी आए मोगा मोगा ते संता सिंह मार्केट ते बिल्कुल सामने तुही बोर्ड वेंदे होवोगे मालवा आटो डील्स ते ए बाई हुणी डील करदे ने जीपां दे विच। नंबर तुसी वेंदे पे हो 98140-77412 98760-77412। हर एक बंदा अपने व्यू लैन का मारा सब तो बाद दे विच नंबर दसदा है, पर जट्टर ही पहले ही नंबर दस देंदे होंदे ने। ते आपां इह विली बारे गल करांगे कि कुछ विली दे लगा है, वह बाई होणा दे नाल गल करांगे। बाई जी बहुत बहुत स्वागत है जी चैनल ते। ए बाई जी अपना केड़ा मॉडल है ते इहदे जिवें आ टायर आ लाइटां लगियां ने जी, मतलब सारा इहदा जो भी इहदे फीचरस ने स्पैसीफिकेशनस ने वह सारियां दस दिओ जी सानू। देखो जी, ये दोबारा मिंद्रा विली तैयार की हुई है। ये 2000 मॉडल गड्डी आ। ये पुरानी गड्डिया होंगे जिन्हें दे विच आपां इंजन जिहड़े ने वह DI दे बलैरो DI दे इंजन यूज करते हैं। बाकी डिमांड दे हुंदा जे कोई बंदा कोई होर इंजन दिखाना चाहता वा होर इंजन भी दिखाया जाता वा। ये पावर ब्रेकां वा, पावर स्टेयरिंग आ, पावर क्लच आ, तो टायर सिंपल पाए हुए दे विच, लेकिन कई लोग जो अपने चॉइस के मुताबिक बदलाना चाहते तो चॉइस के मुताबिक टायर बदलाए भी जाते। जिवें आ गड्डी दे ने आ मतलब है ना मोटे टायर पए ने। हाँ जी, कई लोगों की चॉइस होंगी थोड़े ज्यादा चौड़े टायर पाने तो उन्होंने चौड़े पा दिते जाते जिदा उन्होंने पसंद होंगे। अच्छा, इनू आपां ओरिजिनल विली तो नहीं कह सकते? नहीं, ओरिजिनल तो नहीं होंगी ये, लेकिन ये सारी दोबारा तैयार की गड्डी होंगी है। ठीक है जी। तुहानू अंदर सीटा इन्हां दीआं एक करी विखा दिंदे आ कि अंदरों किवें दी बनाई है बाई होणा ने। आ वेख सकदे हो तुसीं पूरा अंदर, इत्थे कप कुप रखण वास्ते फोन रखण वास्ते जगह बनाई है। सीटां बहुत जबरदस्त बाई उन्हां ने लाईआं ने, सीटां दी क्वालिटी मैनूं बहुत वधिया लगी है। इधर बाई उन्हां ने सिंपल सीटां भी रखियां होईआं ने कि कोई सिंपल दा शौकीन होवे सिंपल, ते जे कोई थोड़ा डिजाइनिंग भालदा ते ओह आ वाली डिजाइनिंग। आ बाई जी अगे बंदूक वाला कवर है ना, ये बंदूक वाला कवर जो बिल्ली ना आता? हाँ जी, ये गन वाला कवर है जी, ये इस गन रखी जाती थी। तो बई जी आ जो लाटू ने मीटर के उत्ते लगे हुए हैं आ वाले, ये भी ओरिजिनल आते होंगे सन लाइट जगती होंगी? हाँ जी हाँ जी, जी स्विच लगी वह भी ओरिजिनल लगी, पहले इस तरह की ही सप्लाई लाइट स्विच आती थी। ये लाटू पहले आते होंगे सन मिलटरी के ना भी, जो ये लाटू नहीं सन जगते, सिर्फ थोड़ा थोड़ा चानण हों भी जे कोई दुश्मन उत्ते अपना जैट से जान दिया तो उन्होंने पता ना लग जाए लाइट तो, है ना। हाँ जी, वो एक आ लाटू हो गया है ना, तो एक अगे भी लाइट्स होंदिया सन जिहड़ियां डिम डिम थले थले जगदिया ने बस, है ना, वो आ वाली लाइटा ने आ वाली ने। अच्छा आ वाली भी है जी, ठीक है। अच्छा बई जी, जे करिए हुण गल मुल दी, आपां इहदे बारे दस दिता है इंजन किहड़े किहड़े ने बई जी, ये गड्डी जे किहड़ा इंजन है? बलैरो डी आई। इहदे च किहड़ा याल आ? ये बलैरो डी आई है जी। ते इहदे विच जी दोवां च बलैरो डी आई है? अच्छा, ते इंजन बई जी नवें रखदे हो? हाँ जी, लगभग नवें वर्गे ही होंगे, 2007-08 या 10 मॉडल तक के इंजन होंगे, DI इंजन आ। इहदे च कोई सेंसर वाले नहीं होंगे, बिना सेंसर वाले होंगे आ, ताकि जितों मर्जी रिपेयर की जा सके। एमरॉन की बैटरी है? हाँ जी, एमरॉन की बैटरी, नवा रेडिएटर आ, नवा सर्वो आ, सारा कुछ नवा पाया जाता जी। तेरी कोई गरंटी देंदे हो इंजन की? इंजन वैसे होंगे तो कुछ नहीं, इन्हों लोगों ने 4-4, 5-5 लाख चलाते ही, ये तो बिल्कुल घट चले हुए इंजन होंगे ने। ठीक है, इंजन की फुल गरंटी होंगी, कुछ नहीं होंगे जी इन्हों। टॉप स्पीड कितों तक जा सकता है? ये मैं खुद इन 130 तक भजा के देखा होया जी, इस तो उपर दिक्कत नहीं लगन लग जाता वा, क्योंकि दिक्कत कोई नहीं आई, दिक्कत कोई नहीं, कोई दिक्कत नहीं, उन्होंने भजा के दिखा दें जी। अच्छा जी, अच्छा अच्छा जी, जे मुल की गल करिए तो इन्हों दोवों का की मुल आता जी? ये लगभग 4.5 लाख रुपए की है जी, ये दोवों की 4.5 लाख जी, दोनों का 4.5 लाख रुपया जी। साथी हो दोस्तों, यदा भी 4.5 लाख रुपया बई होनी मुल करते हैं, तो आ गड्डी जी खड़ी है यदा भी 4.5 लाख रुपया मुल करते हैं। नंबर मैं थानू वीडियो के पहले ही दस दिता ही, तो नंबर स्क्रीन पर भी बई होना चलता पाया, तो जिन्होंने गलबात करनी इन्हों कॉन्टैक्ट कर सकते हैं। मोगा संता मार्केट के बिल्कुल बाहर बई होना की जी शॉप है, तो तुम इन्होंने नाम मिल सकते हो। बई जी और भी कुछ तुम कहना चाहोगे जोड़े सज्जन मित्र वीडियो वेंदे पे ने? बई जी, असी 12-35 साल हो गए सानू यही जीपा का काम करते, तो मेरे फादर साहब ने कार बाजार के प्रधान है, तो बलैरो कैंपर तो जड़िया ये मॉडिफाइड गड्डिया वा यही बना के असी दे दी है वा। काफ़ी गड्डिया कैनेडा या बाहर भी भेज चुके हैं,
ਜਿਵੇਂ ਜਿਸ ਚੀਜ਼ ਦੀ ਜ਼ਰੂਰਤ ਹੁੰਦੀ ਆ, ਜੇ ਕਿਸੇ ਨੂੰ ਇੰਜਨ ਨਹੀਂ ਠੀਕ ਲੱਗਦਾ, ਕੋਈ ਹੋਰ ਇੰਜਨ ਰੱਖਣਾ ਚਾਹੁੰਦਾ ਜਾਂ ਬਾਹਰ ਵੈਸੇ ਪੈਟਰੋਲ ਇੰਜਨ ਜ਼ਿਆਦਾ ਜਾਂਦਾ ਵਾ, ਉਸ ਤਰ੍ਹਾਂ ਜਿਸ ਤਰ੍ਹਾਂ ਦੀ ਨੀਡ ਹੁੰਦੀ ਉਸ ਤਰ੍ਹਾਂ ਦੀ ਗੱਡੀ ਨੂੰ ਤਿਆਰ ਕਰਕੇ ਦੇ ਦਿੱਤੀ ਜਾਂਦੀ ਆ। ਅੱਛਾ, ਬਾਹਰ ਜਿਵੇਂ ਤੁਸੀਂ ਆਸਟ੍ਰੇਲੀਆ, ਕੈਨੇਡਾ, ਜਿਹੜੇ ਸੱਜਣ ਮਿੱਤਰ ਆਪਣੇ ਵੇਖਦੇ ਪਏ ਨੇ, ਜੇ ਮੰਗਵਾਉਣਾ ਚਾਹੁੰਦੇ ਨੇ, ਕੀ ਖਰਚਾ ਉਹਨਾਂ ਦਾ, ਟੋਟਲ ਖਰਚਾ ਕੀ ਆ ਜਾਏਗਾ ਗੱਡੀ ਸਮੇਤ? ਜਿਹੜੀ ਗੱਡੀ ਬਾਹਰ ਜਾਂਦੀ ਆ, ਜਿਵੇਂ ਕੈਨੇਡਾ ਜਾਂਦੀ ਤਾਂ ਲੈਫਟ ਹੈਂਡ ਹੁੰਦੀ ਆ ਜੀ, ਅਤੇ ਉਹ ਸਪੈਸ਼ਲ ਤਿਆਰ ਕੀਤੀ ਜਾਂਦੀ ਹੈ ਲੈਫਟ ਹੈਂਡ ਡਰਾਈਵ ਵਾਸਤੇ। ਕਈ ਲੋਕ ਆਟੋਮੈਟਿਕ ਪਸੰਦ ਕਰਦੇ ਆ ਕਿ ਸਾਨੂੰ ਗੇਅਰਾਂ ਵਾਲੀ ਨਹੀਂ ਚਾਹੀਦੀ, ਤਾਂ ਉਹਨਾਂ ਨੂੰ ਫਿਰ ਆਟੋਮੈਟਿਕ ਗੱਡੀ ਬਣਾ ਕੇ ਦੇਣੀ ਪੈਂਦੀ ਹੈ। ਉਹ ਥੋੜ੍ਹੀ ਕੋਸਟਲੀ ਪੈਂਦੀ ਆ, ਮੰਨ ਕੇ ਚੱਲੋ ਵੀ ਉਹ 6.5 to 7 lakh ਤੱਕ ਜਿਹੜੀ ਆ ਉਹੀ ਗੱਡੀ ਪੈ ਜਾਂਦੀ ਆ। ਲੇਕਿਨ ਜੇ ਬਾਹਰ ਜਾਣ ਦੀ ਆਪਾਂ ਗੱਲ ਕਰੀਏ, ਉਹ ਰੇਟ ਵੇਰੀ ਕਰਦਾ ਰਹਿੰਦਾ ਵਾ। ਨੋਰਮਲੀ ਪਿੱਛੇ ਜੇ ਜੋ ਲੇਟੈਸਟ ਰੇਟ ਸੀਗਾ ਉਹ 2.5 lakh ਰੁਪਏ ਚੱਲਦਾ ਸੀਗਾ ਕੈਨੇਡਾ ਭੇਜਣ ਦਾ, ਬਟ ਜਿਹੜੇ ਫਿਊਲ ਆ ਜਾਂ ਜਿਹੜੇ ਸ਼ਿਪਿੰਗ ਚਾਰਜਿਸ ਆ ਉਹ ਐਗਜੈਕਟ ਆਪਾਂ ਨੂੰ ਜਿਹੜੀ ਕੋਰੀਅਰ ਕੰਪਨੀ ਉਹੀ ਦੱਸਦੀ ਹੈ। ਤੁਸੀਂ ਮੰਨ ਕੇ ਚੱਲੋ ਵੀ 2.5 to 3 lakh ਰੁਪਏ ਮਿਨੀਮਮ ਬਾਹਰ ਜਾਣ ਦਾ ਲੱਗ ਹੀ ਜਾਂਦਾ ਵਾ, ਬਾਕੀ ਗੱਡੀ ਦਾ ਖਰਚਾ ਵਾ। ਬਾਈ ਮੇਰੇ ਹਿਸਾਬ ਨਾਲ ਤਾਂ 2.5 to 3 lakh ਰੁਪਇਆ ਕੋਈ ਖਰਚਾ ਨਹੀਂ ਹੈਗਾ। ਆਪਾਂ ਜੇ ਆਪਾਂ ਗੱਲ ਕਰੀਏ ਵੀ ਅੰਮ੍ਰਿਤਸਰ ਤੋਂ ਮੈਂ ਕਰਨਾਲ ਲੈ ਕੇ ਜਾ ਰਿਹਾ ਵੇਲੀ, 20,000 ਰੁਪਇਆ ਦਿੱਤਾ ਉਹਨਾਂ ਨੂੰ ਆਪਣੇ ਇੰਡੀਆ 'ਚ, ਅਤੇ ਉਹਦੇ ਸਮੁੰਦਰ ਪਾਰ ਜਾਣੀ ਹੈ ਕੋਈ 2.5 lakh ਜ਼ਿਆਦਾ ਨਹੀਂ। ਜਿੰਨੇ ਸ਼ੌਂਕ ਪੂਰਾ ਕਰਨਾ, ਸ਼ੌਂਕ ਦਾ ਮੁੱਲ ਨਹੀਂ ਹੁੰਦਾ ਹੈ ਨਾ। ਫਿਊਲ ਅਤੇ ਮਤਲਬ ਫਿਊਲ ਦੇ ਕਹਿੰਦੇ ਰੇਟ ਚੇਂਜ ਕਰ ਦਿੰਦੇ, ਕਈ ਵਾਰੀ 2.5 lakh ਵੀ ਲੈਂਦੇ, ਕਈ ਵਾਰ 3 ਵੀ ਲੈਂਦੇ, ਕਈ ਵਾਰ 2.5 ਵੀ ਲੈਂਦੇ ਆ, ਡਿਪੈਂਡ ਕਰਦਾ ਫਿਊਲ ਦਾ ਪ੍ਰਾਈਸ ਕੀ ਆ। 12-13 lakh 'ਚ ਬਿੱਲੀ ਪੈਂਦੀ ਹੈ ਬਾਹਰ ਵਾਲਿਆਂ ਨੂੰ। ਹਾਂਜੀ, ਅਤੇ 12-13 lakh 'ਚ ਬਿੱਲੀ ਪੈਂਦੀ ਹੈ ਜੀ, ਜਿਵੇਂ ਕੈਨੇਡਾ ਆਸਟ੍ਰੇਲੀਆ ਲੈ ਕੇ ਜਾਣੀ ਹੈ ਜੀ। ਇਹਦੇ 'ਤੇ ਕੋਈ ਲੋਨ ਵਗੈਰਾ ਵੀ ਕਰ ਦਿੰਦੇ ਹੋ ਜਾਂ ਨਹੀਂ ਹੋ ਸਕਦਾ? ਨਹੀਂ, ਲੋਨ ਨਹੀਂ ਹੁੰਦਾ ਜੀ, ਨਗਦ ਪੇਮੈਂਟ ਹੁੰਦੀ ਹੈ। ਕਈ ਸੱਜਣ ਮਿੱਤਰ ਨਾਲ ਕਾਲ ਕਰਦੇ ਨੇ, ਪੁੱਛਦੇ ਨੇ ਵੀ ਲੋਨ ਹੋ ਜਾਂਦਾ, ਅਤੇ ਸੱਜਣੋ ਲੋਨ ਨਹੀਂ ਹੁੰਦਾ, ਨਗਦ ਪੇਮੈਂਟ ਹੁੰਦੀ ਹੈ। ਬੈਂਕ ਵਾਲੇ ਜਿਹੜੇ ਬੈਂਕ ਵਾਲੇ ਹੁੰਦੇ ਨੇ, ਸੈਕਿੰਡ ਹੈਂਡ ਗੱਡੀ ਦਾ ਲੋਨ ਮੈਕਸੀਮਮ 2012 ਮਤਲਬ ਹੁਣ 2023 ਚੱਲਦਾ ਵਾ, ਸ਼ਾਇਦ 7-8 saal ਤੱਕ ਪੁਰਾਣੀ ਗੱਡੀ ਤੋਂ ਜ਼ਿਆਦਾ ਲੋਨ ਨਹੀਂ ਕਰਦੇ ਗੇ। ਵੈਸੇ ਵੀ ਇਹ 'ਚ ਮੋਡੀਫਿਕੇਸ਼ਨ ਤਾਂ ਹੋ ਜਾਂਦੀ ਹੈ, ਤਾਂ ਮੋਡੀਫਿਕੇਸ਼ਨ ਵੈਸੇ ਨਹੀਂ ਯੂਜ਼ ਕਰਦੇ, ਫਿਰ ਪਰਸਨਲ ਲੋਨ ਲੈ ਕੇ ਤੁਸੀਂ ਇਹਨੂੰ ਲੈ ਸਕਦੇ ਹੋ। ਤੁਸੀਂ ਵੇਖ ਸਕਦੇ ਹੋ ਬਾਈ ਜੀ, ਲੋਨ ਨਹੀਂ ਹੋ ਸਕਦਾ ਦੋਸਤੋ, ਇਹਨਾਂ 'ਤੇ ਕੈਸ਼ ਪੇਮੈਂਟ ਦੇਣੀ ਪੈਂਦੀ ਹੈ। 4.5 lakh ਮੁੱਲ ਇਹ ਬਿੱਲੀ ਦਾ ਬਾਈ ਜੀ ਹੋਣਾ ਕਰਦੇ ਨੇ। ਮੈਂ ਇੱਕ ਵਾਰੀ ਤੁਹਾਨੂੰ ਪਿੱਛੇ ਵਿਖਾ ਦਿਆਂ ਕਿ ਆਹ ਪੁਰਾਣਾ ਜਿਹੜਾ ਟੈਲੀਫੋਨ ਹੈ ਉਹ ਵੀ ਬਾਈ ਹੋਣਾ ਨੇ ਲਾਇਆ। ਆਹ ਵੇਖ ਸਕਦੇ ਹੋ ਤੁਸੀਂ, ਜੈਰੀ ਕੈਨ ਹੈ ਪਿੱਛੇ, ਟਾਇਰ ਇੱਕ ਸਟੈਪਨੀ ਵਾਲਾ ਲੱਗਾ ਹੋਇਆ, ਅਤੇ ਜਿਹੜੀ ਸਭ ਤੋਂ ਵੱਡੀ ਗੱਲ ਇਹ MRF ਦੇ ਟਾਇਰ ਨੇ ਗੱਡੀ ਨੂੰ ਜੀ, ਆਹ ਵੇਖ ਸਕਦੇ ਹੋ ਤੁਸੀਂ MRF ਦੇ ਟਾਇਰ। ਅਤੇ ਇੱਕ ਗੱਲ ਹੋਰ ਆਪਾਂ ਬਾਈ ਉਹਨਾਂ ਨੂੰ ਪੁੱਛਾਂਗੇ, ਬਾਈ ਜੀ ਕਈ ਬੰਦੇ ਹੁੰਦੇ ਨੇ ਜਿਹੜੇ ਪੁਰਾਣੀ ਚੀਜ਼ਾਂ ਦੇ ਸ਼ੌਕੀਨ ਹੁੰਦੇ ਨੇ, ਉਹ ਆਉਂਦੇ ਨੇ ਵੀ ਸਾਨੂੰ ਓਰੀਜਨਲ ਚੀਜ਼ ਚਾਹੀਦੀ ਹੈ, ਪੁਰਾਣੀ ਬਿੱਲੀ ਹੈ ਉਹ, ਜੇ ਕੋਈ ਬਾਈ ਜੀ ਹੋਵੇ ਉਹਦਾ ਕੀ ਰੇਟ ਆਏਗਾ? ਇੱਕ ਨਾ ਹੀ ਬੰਦਾ ਸੀ ਕੈਨੇਡਾ ਤੋਂ, ਉਹਨੇ ਸਾਡੇ ਤੋਂ ਆਰਡਰ 'ਤੇ ਬਣਵਾਈ ਸੀਗੀ, ਉਹ ਕਹਿੰਦਾ ਮੈਨੂੰ ਐਗਜੈਕਟਲੀ ਉਹੀ ਚੀਜ਼ ਚਾਹੀਦੀ ਆ। ਤੁਸੀਂ ਮੰਨ ਕੇ ਚੱਲੋ ਕਿ ਉਹ ਬੰਦਾ ਕਹਿੰਦਾ ਸੀ ਕਿ ਪੁਰਾਣੇ ਜ਼ਮਾਨੇ 'ਚ ਕੋਈ ਪੁਰਾਣਾ ਵੀਵਰ ਦੇਖ ਰਿਹਾ ਤਾਂ ਉਹਨੂੰ ਪਤਾ ਹੋਊਗਾ ਕਿ ਜਿਹੜੀ ਅਪ ਐਂਡ ਡਾਊਨ ਆਪਾਂ ਲਾਈਟ ਕਰਦੇ ਸੀ ਉਹ ਪੈਰ ਦੇ ਵਿੱਚ ਬਟਨ ਹੁੰਦਾ ਸੀਗਾ, ਨਾ ਕਿ ਹੱਥ ਦੇ ਵਿੱਚ ਬਟਨ ਹੁੰਦਾ ਸੀਗਾ, ਉਹ ਬਟਨ ਅੱਜ ਕੱਲ੍ਹ ਮਿਲਦਾ ਨਹੀਂ ਗਾ। ਉਹ ਕਹਿੰਦਾ ਮੈਨੂੰ ਉਹੀ ਚਾਹੀਦਾ ਜੋ 1945 ਦੇ ਵਿੱਚ ਓਰੀਜਨਲ ਬਿੱਲੀ 'ਚ ਆਇਆ ਸੀਗਾ। ਉਹ ਮਤਲਬ ਪੈਰ ਨਾਲ ਸਟਾਰਟ ਹੁੰਦੀ ਸੀ? ਸਟਾਰਟ ਨਹੀਂ ਹੁੰਦੀ ਸੀ, ਪੈਰ ਨਾਲ ਜਿਹੜਾ ਅਪ ਐਂਡ ਡਾਊਨ ਜਿਹੜਾ ਡਿੱਪਰ ਕਹਿੰਦੇ ਆ, ਉਹ ਪੈਰ 'ਚ ਹੁੰਦਾ ਸੀਗਾ ਪੁਰਾਣੀ ਗੱਡੀ 'ਚ, ਸ਼ਾਇਦ ਪੁਰਾਣੇ ਲੋਕਾਂ ਨੂੰ ਪਤਾ ਹੋਊਗਾ। ਉਹਨੇ ਉਹਨੇ ਸਾਰਾ ਜੋ ਪਹਿਲਾਂ ਡੀ ਗੱਡੀ ਸੀ ਉਹ ਡਿੱਪਰ ਆਉਂਦੀ, ਥੱਲੇ ਪੈਰ ਜੋ ਹੁੰਦੇ ਸੀ, ਛੋਟੀਆਂ ਗੱਡੀਆਂ ਆਉਂਦੇ ਰਹੇ। ਹਾਂਜੀ, ਉਹ ਚੀਜ਼ ਉਹਨਾਂ ਨੇ ਉਹ ਡਿੱਪ, ਹਾਂਜੀ ਉਹਨਾਂ ਨੇ ਫਿਰ ਉਹਨਾਂ ਕੈਨੇਡਾ ਤੋਂ ਹੀ ਲੱਭ ਕੇ ਭੇਜਿਆ ਸੀਗਾ, ਕੋਰੀਅਰ ਕਰਾਇਆ ਸੀਗਾ ਸਾਨੂੰ ਕਾਫੀ ਸਾਰਾ ਸਮਾਨ ਜਿਹੜਾ ਓਰੀਜਨਲ ਆ, ਕਿਉਂਕਿ ਆਪਣੇ ਇੱਥੇ ਲੱਭਣਾ ਤਾਂ ਬਹੁਤ ਔਖਾ ਕੰਮ ਆ ਉਹਨੂੰ। ਤੇ ਵੈਸੇ ਜੇ ਕੋਈ ਓਰੀਜਨਲ ਕਿਸੇ ਕੋਲ ਖੜੀ ਹੋਵੇ, ਓਰੀਜਨਲ ਬੋਡੀ ਦੀ ਜਾਂ ਚੈਸੀ ਦੀ, ਉਹਦਾ ਕੀ ਰੇਟ ਹੁੰਦਾ ਹੋਵੇਗਾ ਤੁਹਾਡੇ ਹਿਸਾਬ ਨਾਲ ਅੰਦਾਜ਼ਾ? ਜੇ ਕਿਸੇ ਕੋਲ ਪੁਰਾਣੀ ਗੱਡੀ ਖੜੀ ਆ, ਉਹਦੀ ਵੈਲਿਡਿਟੀ 'ਤੇ ਵੀ ਡਿਪੈਂਡ ਕਰਦਾ ਹੈ, ਕਿਉਂਕਿ ਉਹਨਾਂ ਗੱਡੀਆਂ ਦੇ ਦੇਖੋ ਸਰਕਾਰੀ ਨੰਬਰ ਪਲੇਟਾਂ ਵੀ ਲੱਗੀਆਂ ਹੋਈਆਂ। ਜੇ ਤਾਂ ਗੱਡੀ ਵੈਲਿਡ ਹੈਗੀ ਆ, ਮਤਲਬ ਉਹਦੀ ਜਿਹੜੀ ਫਿਟਨੈਸ ਉਹ ਵੈਲਿਡ ਪਈ ਹੈਗੀ ਆ, ਫਿਰ ਉਹਦਾ ਥੋੜ੍ਹਾ ਪ੍ਰਾਈਜ਼ ਜ਼ਿਆਦਾ ਹੋ ਜਾਂਦਾ ਵਾ। ਜੇ ਉਹਦੀ ਫਿਟਨੈਸ ਵੈਲਿਡ ਨਹੀਂ ਹੈਗੀ ਗੀ, ਉਹ ਵੈਲਿਡ ਹੋ ਸਕਦੀ ਕਿ ਨਹੀਂ ਹੋ ਸਕਦੀ, ਉਹ ਸਟੇਟ 'ਤੇ ਡਿਪੈਂਡ ਕਰਦਾ ਕਿਹੜੀ ਸਟੇਟ ਦੇ ਵਿੱਚ ਹੈਗਾ ਵਾ, ਅਤੇ ਉਸ ਦੇ ਅਕੋਰਡਿੰਗ ਇਹਦਾ ਪ੍ਰਾਈਜ਼ ਹੋ ਜਾਂਦਾ। ਨੋਰਮਲੀ ਇਹਨਾਂ ਦਾ ਪ੍ਰਾਈਜ਼ ਜੇ ਆਪਾਂ ਇਸੇ ਕੰਡੀਸ਼ਨ ਸਾਫ਼ ਸੁਥਰੀਆਂ ਪਈਆਂ ਵਾ ਤਾਂ 2.5 lakh ਰੁਪਏ ਤੁਹਾਡੀ ਪੁਰਾਣੀ ਗੱਡੀ ਹੈਗੀ ਆ ਜੇ ਵੈਲਿਡ ਆ ਤਾਂ। ਅਤੇ ਹੋਰ ਕੁਛ ਕਹਿਣਾ ਚਾਹੋਗੇ ਬਾਈ ਜੀ? ਨਹੀਂ ਬਸ, ਮੋਬਾਈਲ ਨੰਬਰ ਤੁਹਾਨੂੰ ਬਾਈ ਜੀ ਦੱਸ ਦੇਣਗੇ ਆਪਣਾ, 98-140-77-412 ਨੰਬਰ ਆ ਜੀ, ਅਤੇ ਜਦੋਂ ਵੀ ਤੁਹਾਨੂੰ ਕੁਛ ਕਿਸ ਤਰ੍ਹਾਂ ਦੀ ਜ਼ਰੂਰਤ ਆ ਇੱਕ ਵਾਰੀ ਸੰਪਰਕ ਜ਼ਰੂਰ ਕਰੋ। ਅਤੇ ਦੋਸਤੋ ਮੋਬਾਈਲ ਨੰਬਰ ਇਸ ਸਕਰੀਨ ਦੇ ਉੱਤੇ ਚੱਲਦਾ ਪਿਆ, ਤੁਸੀਂ ਬਾਈ ਹੁਣਾਂ ਨਾਲ ਗੱਲ ਕਰ ਸਕਦੇ ਜੇ ਇਹਨਾਂ ਕੋਲ ਹਰ ਤਰ੍ਹਾਂ ਦੀ ਬਿੱਲੀ ਜੀਪ ਖੜੀ ਹੈ। ਇਸ ਟਾਈਮ ਤੁਸੀਂ ਵੇਖ ਸਕਦੇ ਹੋ ਦੋ ਨਗ ਆ ਖੜੇ ਨੇ, ਇੱਕ ਚੌੜੇ ਟਾਇਰਾਂ ਵਾਲੀ ਆ ਖੜੀ ਹੈ, ਅਤੇ ਇੱਕ ਬਾਈ ਹੁਣਾਂ ਕੋਲ ਬਲੈਰੋ ਆ, ਸਾਰੀਆਂ ਆਪਣੇ ਕੋਲ ਖੜੀਆਂ ਨੇ ਜੀ, ਆ ਬਲੈਰੋ ਕੈਂਪਰਾਂ ਨੇ ਜਿਹੜੀਆਂ, ਵੇਖ ਸਕਦੇ ਹੋ ਤੁਸੀਂ। ਕਈ ਬਾਈ ਹੁਣਾਂ ਨੂੰ ਬਲੈਰੋ ਕੈਂਪਰਾਂ ਦੀ ਲੋੜ ਹੁੰਦੀ ਹੈ, ਵੇਖ ਸਕਦੇ ਹੋ ਤੁਸੀਂ ਬੜੀ ਤਾਦਾਦ ਦੇ ਵਿੱਚ ਖੜੀਆਂ ਨੇ। ਅਤੇ ਉੱਧਰ ਇੱਕ ਬਿੱਲੀ ਮੈਂ ਤੁਹਾਨੂੰ ਹੋਰ ਵਿਖਾ ਦਿਆਂ, ਮੈਂ ਜ਼ੂਮ ਕਰਕੇ ਵਿਖਾ ਦਿੰਦਾ, ਸੇਮ ਉਹੀ ਚੀਜ਼ ਹੈ ਜਿਹੜੀ ਇੱਥੇ ਚੀਜ਼
ਲਓ ਜੀ ਆਪਾਂ ਅਗਾਂਹ ਕਰਕੇ ਵਿਖਾ ਦਿੰਦੇ ਆ ਜਾਓ ਅਤੇ ਆਹ ਜੀਪ ਵੇਖ ਸਕਦੇ ਹੋ ਇਹ ਵੀ ਬਾਈ ਹੋਣਾ ਕੋਲ ਖੜੀ ਤਿਆਰ ਬਰ ਤਿਆਰ ਮੋਟੀਆਂ ਚੋੜੀਆਂ ਲਾਈਟਾਂ ਲੱਗੀਆਂ ਜੀਪ ਇਹਦੇ 'ਚ ਵੀ ਕੋਈ ਕਮੀ ਨਹੀਂ ਹੈਗੀ ਇਹ ਗਲੋਸੀ ਇਹ ਭਾਈ ਗਲੋਸੀ ਕਲਰ ਆਉਂਦੇ ਨੇ ਇਹਨੂੰ ਕਿਹੜਾ ਚਮਕਦਾ ਜਿਹੜਾ ਨਾ ਇਹ ਕਲਰ ਥੋੜ੍ਹਾ ਜਿਹਾ ਜਿਵੇਂ ਇੱਕ ਮੈਟ ਫਿਨਿਸ਼ਿੰਗ ਹੁੰਦੀ ਹੈ ਇਹ ਕਲਰ ਥੋੜ੍ਹਾ ਜਿਹਾ ਚਮਕਦਾ ਹੁੰਦਾ ਕਈ ਬਾਈ ਹੁਣੀ ਇਹ ਪਸੰਦ ਕਰਦੇ ਨੇ ਸਿਸਟਮ ਇਹਦੇ 'ਚ ਵੇਖ ਸਕਦੇ ਹੋ ਤੁਸੀਂ ਲੱਗਾ ਹੈ ਬਾਈ ਜੀ ਇਹਦਾ ਕੀ ਡਿਮਾਂਡ ਕਰਦੇ ਹੋ ਇਹ ਗੱਡੀ ਦੀ ਇਹਦਾ ਜੀ ਹੈਗਾ 475 ਹੈ ਜੀ 2006 ਮਾਡਲ ਹੈ ਜੀ 33 ਤੋਂ ਹੀ ਪਾਸ ਹੈ ਜੀ ਅੱਛਾ ਇਹ 33 ਤੱਕ ਪਾਸ ਹੈ ਉਹ ਲਓ ਬਾਈ ਜੀ ਜਿਹੜੇ 33 ਤੱਕ ਯਾਨੀ ਕਿ 10-10 ਸਾਲ ਦੀ ਪਾਸਿੰਗ ਭਾਲਦੇ ਨੇ ਉਹਨਾਂ ਬੰਦਿਆਂ ਵਾਸਤੇ ਬਹੁਤ ਵਧੀਆ ਚੀਜ਼ ਖੜੀ ਹੈ 2033 ਤੱਕ ਪਾਸਿੰਗ ਹੈ ਬਾਈ ਜੀ ਅਤੇ ਅੰਦਰ ਮੈਂ ਤੁਹਾਨੂੰ ਵਿਖਾ ਦਿੰਦਾ ਵਾਂ ਇਹਦੇ ਗੇਅਰ ਬਕਸਾ ਆਹ ਵੇਖ ਸਕਦੇ ਹੋ ਤੁਸੀਂ ਗੇਅਰ ਬਕਸਾ ਅਤੇ ਆਹ ਬਾਈ ਹੋਣਾ ਨੇ ਇਹਦਾ ਜੁਗਾੜ ਬਣਾਇਆ ਹੋਇਆ ਆਹ ਵੇਖ ਸਕਦੇ ਹੋ ਤੁਸੀਂ ਇਹਦੇ ਵਿੱਚ ਸਮਾਨ ਵਗੈਰਾ ਵੀ ਰੱਖਿਆ ਜਾ ਸਕਦਾ ਅਤੇ ਸਿਸਟਮ ਇਹਦੇ ਵਿੱਚ ਲੱਗਾ ਮਿਊਜ਼ਿਕ ਸਿਸਟਮ ਫਿੱਟ ਹੈ ਅਤੇ ਬਾਕੀ ਟਾਇਰ ਇਹਨੂੰ ਵੀ ਐਮਰ ਰੱਖਦੇ ਨੇ ਮੈਂ ਇੱਕ ਵਾਰੀ ਤੁਹਾਨੂੰ ਆਲ ਦੁਆਲੇ ਉਹ ਝਾਤੀ ਮਰਵਾ ਦਿੰਦਾ ਗੱਡੀ ਨੂੰ ਅਤੇ ਆਹ ਰੋਡ ਹੈ ਜਿਹੜਾ ਇਹ ਬਿਲਕੁਲ ਕਹਿ ਲਓ ਤੁਸੀਂ ਆਹ ਹਾਈਵੇ ਆ ਜਿਹੜਾ ਸੰਗਰੂਰ ਨੂੰ ਜਾਂਦਾ ਉਹਦੇ ਰੋਡ ਦੇ ਉੱਤੇ ਹੀ ਸੰਤਾ ਮਾਰਕੀਟ ਹੈ ਅਤੇ ਸੰਤਾ ਮਾਰਕੀਟ ਦੇ ਬਿਲਕੁਲ ਬਾਹਰੋਂ ਬਾਹਰ ਆ ਵੇਖ ਸਕਦੇ ਹੋ ਤੁਸੀਂ ਬਾਈ ਹੋਣਾ ਨੇ ਜੀਪਾਂ ਖੜਾ ਰੱਖੀਆਂ ਅਤੇ ਆਹ ਟਰਾਲੀ ਦਾ ਪ੍ਰਾਈਜ਼ ਵੀ ਆਪਾਂ ਪੁੱਛ ਲੈਂਦੇ ਹਾਂ ਨਾਲ ਹੀ ਇਹਦਾ ਪ੍ਰਾਈਜ਼ ਬਾਈ ਜੀ 65,000 ਇਹਦਾ ਬਾਈ ਹੁਣੀ 65,000 ਪ੍ਰਾਈਜ਼ ਕਰਦੇ ਨੇ ਇਹ ਬਾਈ ਜੀ ਆਮ ਸਾਈਜ਼ ਨਾਲੋਂ ਵੱਡੀ ਨਹੀਂ ਥੋੜ੍ਹੀ ਜਿਹੀ ਵੱਡੀ ਸਾਈਜ਼ ਹੈ ਜੀ ਇਹ ਕਿਸੇ ਨੇ ਔਡਰ 'ਤੇ ਬਣਵਾਈ ਸੀਗੀ ਲੇਕਿਨ ਲੈ ਕੇ ਨਹੀਂ ਗਿਆ ਹੈਗਾ ਇਹਦੇ ਵਿੱਚ 6 ਡਰੰਮ ਤੇਲ ਵਾਲੇ ਕਹਿੰਦੇ ਸੀ ਅਸੀਂ ਰੱਖਣੇ ਆ ਅਤੇ 6 ਡਰੰਮ ਤੋਂ ਥੋੜ੍ਹੀ ਖੁੱਲ੍ਹੀ ਬਣਾਈ ਸੀਗੀ ਕਿ ਆਰਾਮ ਨਾਲ 6 ਡਰੰਮ ਰੱਖੇ ਜਾਣ 6 ਡਰੰਮ ਇਹ 'ਚ ਆ ਜਾਂਦੇ ਨੇ ਤੇਲ ਵਾਲੇ ਹਾਂਜੀ ਇਹਦੇ 'ਚ ਬਾਈ ਜੀ 6 ਡਰੰਮ ਤੇਲ ਵਾਲੇ ਜਿਹੜੇ ਉਹ ਕਹਿੰਦੇ ਕਿ ਉਹ ਆ ਜਾਂਦੇ ਨੇ ਅਤੇ ਵੱਡੀ ਹੈ ਸਾਈਜ਼ ਦੇ ਵਿੱਚ ਅਤੇ ਪੈਸੇ ਉਨੇ ਹੀ ਨੇ ਹੈ ਨਾ ਪੈਸੇ 65,000 ਹੀ ਨੇ ਅਤੇ ਇਸੇ ਦੇ ਨਾਲ ਵੀਡੀਓ ਦੀ ਸਮਾਪਤੀ ਕਰਦੇ ਹਾਂ ਜੀ ਨੰਬਰ ਸਕਰੀਨ 'ਤੇ ਚੱਲਦਾ ਪਿਆ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ